पुलिस ने बाबा बंदा बहादुर नगर में रेड करके एक होटल से तीन जोड़ों को संदिग्ध हालत में दबोचा है। पुलिस की रेड के बाद मौके पर अफरा तफरी मच गई। हालांकि तीन जोड़ों को आपत्तिजनक हालत में दबोच लिया गया है। जानकारी के अनुसार पुलिस ने ये कार्रवाई बाबा बंदा बहादुर नगर के लोगों की शिकायत पर की है। उनका दावा था कि इस होटल में आए दिन लड़के लड़कियां आते हैं, इससे उनके बच्चों पर बुरा प्रभाव पड़ रहा है। बाबा बंदा बहादुर नगर टैगोर नगर के पीछे स्थित एक रिहायशी क्षेत्र है। यही स्थित एक होटल में शनिवार दोपहर पुलिस ने रेड कर दी। थाना डिवीजन नंबर 2 की पुलिस ने रेड के दौरान होटल में से करीब दर्जन जोड़ों को संदिग्ध हालत में पकड़ा है। इस दौरान मौके पर जमकर हंगामा भी हुआ। हालांकि पुलिस सभी को पकड़कर थाने ले गई। लोगों ने थाना डिवीजन नंबर 2 में शिकायत दी थी कि उनके रिहायशी इलाके में होटल चल रहा है, वहां पर आए दिन लड़के लड़कियां आते हैं। कई बार आपत्तिजनक हालत में जोड़ों को होटल के बाहर भी हंगामा करते हुए देखा है। उनका आरोप था कि इससे उनके बच्चों पर बुरा असर पड़ रहा है। वहीं शिकायत के आधार पर शनिवार पुलिस ने रेड कर दर्जन भर युवक युवतियों को पकड़कर थाने ले जाया गया। थाने में भी इलाके के लोगों ने जमकर हंगामा किया और होटल मालिक पर कार्रवाई करने की मांग की है। देखिए जलंधर से ईशान जुनेजा की ये रिपोर्ट। पर जदों इन्हां ने करतार इन स्पोर्ट ऑन इन्हां ने बनाया है उदों तो इत्थे धड़ल्लेदार गलत काम जिहड़ा चलना शुरू हो गया, जिहदे करके साडे फैमिली दे विच साडे बच्चां नूं इस चीज़ की बड़ी परेशानी हुंदी है, बड़ियां चीज़ां फेस करनियां पैंदियां ने कि लगातार Yeah.
ਵੱਡੀ ਕਾਰਵਾਈ ਕੀਤੀ ਗਈ ਹੈ ਬੰਦਾ ਸਿੰਘ ਬਹਾਦਰ ਨਗਰ ਦੇ ਪੁਲਿਸ ਵੱਲੋਂ ਸੋ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਜਿਹੜਾ ਗੁੰਡਾ ਕੰਡਾ ਹੈ ਇਹ ਚੱਲ ਰਿਹਾ ਸੀ ਇਹ ਖਬਰੇ ਦਿੱਤੇ ਜਾ ਰਹੇ ਸੀ ਲਗਾਤਾਰ ਮੁਹੱਲੇ ਵਾਲੇ ਵੱਲੋਂ ਕੰਪਲੇਂਟਾਂ ਕੀਤੀ ਜਾ ਰਹੀ ਸੀ ਲੇਕਿਨ ਉਹਨਾਂ ਕੰਪਲੇਂਟਾਂ ਠੀਕ ਹੈ ਇੱਕ ਵਾਰ ਦੋ ਵਾਰ ਕੰਪਲੇਂਟ ਆ ਰਹੀ ਸੀ ਆਪਾਂ ਤੁਹਾਨੂੰ ਵਾਰੀ ਕਿਤਾ ਤੁਹਾਨੂੰ ਵਾਰੀ ਕਿਤਾ ਜੀ ਆਪਾਂ ਜੀ ਜਾਪੀ ਤਾਂ
काम वाली बार कर दी पुलिस वाले ने बरामद किए रेड एरिया बनाया असं किन्ने बार मैं भी हाथ जोड़ के बेनती की मैं भाजी इन बंद कर दो अज तो 5 दिन पहला भी एसओजी साहब ने 2 अपार्ट यानी कि बंदे फड़े थे जिन्हों में हथियार थे उन्होंने उन्होंने एस एच ओ साहब ने 7 बंदा करके भेज दी एच ओ साहब ने भी वार्निंग दी इन्होंने भी इतने कुछ चीज़ा सामने साल हो गया जी अभी साल तो पहला वधिया काम सीगा पी जी दिते हुए वधिया सी कोई रौला वाला नहीं वह हूँ साल तो बाद ही जो उसका स्पोर्ट ही नहीं खोलिया उस तो बाद ही काम शुरू नगर निगम का सर्टिफिकेट लगाया दिखाया गया नगर निगम ने किया होटल का सर्टिफिकेट बनाता होटल चेक करवाएंगे जी पूरी वेरीफाई होगी जी नगर निगम हसी होटल खोल सकता ना पार्किंग नहीं है ਉਹ ਪਤਾ ਲੱਗੇਗਾ ਜੋ ਇਹਦੇ ਵਿੱਚ ਚਾਹੀਦੀਆਂ ਹੈਗੀਆਂ ਫਾਈਲ ਵੀ ਗਿਆ ਸਾਡੇ ਸਾਰਾ ਕੁਝ ਚਾਹੀਦਾ ਹੁੰਦਾ ਹੋਟਲ ਕੋਲ ਸਰ ਪਹਿਲਾਂ ਪੀਜੀ ਕੋਈ ਦੇਖਾਂਗੇ ਜੀ ਕੀ ਪੀਜੀ ਕੀ ਕਮੀਆਂ ਵਧੀਆ ਸੀ ਹੁਣ ਨਜਾਇਜ਼ ਤੌਰ ਤੇ ਜਿਹੜਾ ਧੰਦਾ ਕਰਾ ਰਹੇ ਨਜਾਇਜ਼ ਤੌਰ ਤੇ ਇਹ ਲੇਡੀਜ਼ ਧੰਦਾ ਜਿਹੜਾ ਚੱਲ ਰਿਹਾ ਮੈਂ ਸਮਝਾਇਆ ਹੀ ਸਮਝਿਆ ਨਹੀਂ ਹੈਗਾ ਮਗਰ ਸਰ ਇਹਨੂੰ ਧੰਦਾ ਨਹੀਂ ਕਹਿ ਸਕਦੇ ਕਿਉਂਕਿ ਜੇ ਤਾਂ ਇੱਥੇ ਕੁਝ ਅਲੱਗ ਕੁੜੀਆਂ ਨੂੰ ਮੁੰਡੇ ਇਹ ਪ੍ਰੋਵਾਈਡ ਕਰਵਾਉਣ ਜਾਏ ਕੁੜੀਆਂ ਪ੍ਰੋਵਾਈਡ ਕਰਵਾ ਫਿਰ ਹੁੰਦਾ ਮੁੰਡੇ ਕੁੜੀ ਤਾਂ ਆਪਣੀ ਸਹਿਮਤੀ ਨਾਲ ਆਉਂਦੇ ਨੇ ਤੇ ਤੁਸੀਂ ਆਪ ਸਮਝਦਾਰ ਹੋ ਜਿੱਥੇ ਤੂੰ ਆਪਾਂ ਵਿੱਚ ਤੁਸੀਂ ਫੈਮਲੀਆਂ ਵਾਲੇ ਹੋ ਜਿਹੜੇ ਤੁਹਾਡਾ ਵਿਰੋਧ ਸਿਰਫ ਇਹ ਹੈ ਕਿ ਰਿਹਾਇਸ਼ੀ ਏਰੀਏ 'ਚ ਇਹਦਾ ਨਾ ਜੀ ਇਕੱਠੇ ਵੀ ਆਪਾਂ ਚਲੋ ਸਾਡਾ ਹੈਡ ਸੱਜਣ ਮਿੱਤਰ ਹੀ ਸੀ ਸਾਨੂੰ ਪਤਾ ਲੱਗਿਆ ਇੱਥੇ ਕੰਮ ਗਲਤ ਹੋਣ ਲੱਗ ਪਿਆ ਇਹਨੂੰ 2-4 ਵਾਰੀ ਸਮਝਾਇਆ ਵੀ ਭਾਜੀ ਹੱਥ ਜੋੜੇ ਬੇਨਤੀ ਕੀਤੀ ਜਾਂਦੀ ਮਹੱਲਾ ਵਸਦਾ ਇੱਥੇ ਗੇਟ ਸੀਗਾ ਸੀ ਬੱਚੇ ਹੱਡੇ ਰਹਿੰਦੇ ਮੂਵੀ ਬਣਾ ਰਿਹਾ ਜੀ ਇਸ ਕੰਮ ਚੰਗਾ ਨਹੀਂ ਲੱਗਦਾ ਜੀ ਠੀਕ ਹੈ ਜੀ ਅਸੀਂ ਪਰੇਸ਼ਾਨ ਸੀ ਸਾਰੇ ਮੱਲਿਆ ਸਾਨੂੰ ਕਹਿੰਦੇ ਸੀ ਤੁਸੀਂ ਖੜੇ ਹੋਏ ਤੁਹਾਡੇ ਨਾਲ ਖੜੇ ਤੁਸੀਂ ਸਾਰੇ ਮੱਲੇ ਨੇ ਐਕਸ਼ਨ ਲਿਆ ਜੀ ਸਰ ਇਹ ਤਾਲਾ ਕਿਉਂ ਲਗਾਇਆ ਗਿਆ ਤਾਲਾ ਮੱਲਿਆ ਨੇ ਲਾਇਆ ਜੀ ਕਿੰਨੇ ਟਾਈਮ ਤੇ ਇੱਥੇ ਖੁੱਲਿਆ ਹੋਟਲ ਜੀ ਮੇਰਾ 2 ਸਾਲ ਹੋ ਗਏ ਜੀ ਕਰਤਾਰ ਇਹਨੇ ਸਪੋਰਟ ਖੋਲਿਆ ਉਹਦੇ ਚ ਇਹੀ ਕੰਮ ਚੱਲਦਾ ਪਿਆ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਸਾਨੂੰ ਅਸੀਂ ਤਾਂ ਚਲੋ ਸਵੇਰੇ ਕੰਮ ਤੇ ਜਾਂਦੇ ਸ਼ਾਮੀ ਆਉਂਦੇ ਸਾਡੇ ਦੱਸਦੇ ਵੀ ਏਦਾਂ ਕੁੜੀਆਂ ਆਉਂਦੀਆਂ ਜੀ ਏਦਾਂ ਮੁੰਡੇ ਆਉਂਦੇ ਜੀ ਹੁਣ ਵੀ ਅੰਦਰ ਆਈ ਹੈ ਚਾਰ ਪੰਜ ਜੋੜੀਆਂ ਹੈਗੀਆਂ ਇਸ ਟਾਈਮ ਵੀ ਅੰਦਰ ਮੌਕੇ ਦੇ ਪੁਲਿਸ ਨੇ ਜਿਹੜੀ ਕੀਤੀ ਪੁਲਿਸ ਆਈ ਮੌਕੇ ਪੁਲਿਸ ਐਸਓ ਸਾਹਿਬ ਨੂੰ ਪਹਿਲਾਂ ਇਤਲਾਹ ਦਿੱਤੀ ਬਾਅਦ ਫਿਰ ਤੁਸੀਂ ਆਏ ਸਰ ਪਹਿਲਾਂ ਵੀ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੋਈ ਸੀ ਜਾਂ ਨਹੀਂ ਨਹੀਂ ਪਹਿਲਾਂ ਨਹੀਂ ਦਿੱਤੀ ਪੁਲਿਸ ਨੂੰ ਕੋਈ ਇਤਲਾਹ ਨਹੀਂ ਤੇ ਅੱਜ ਹੀ ਦਿੱਤੀ ਹੈ ਇੰਨੇ ਟਾਈਮ ਬਾਅਦ ਹੀ ਕਿਉਂ ਤੁਸੀਂ ਸਟੈਪ ਚੱਕਿਆ ਮੈਂ ਮਹੱਲੇ ਵਾਲੇ ਪਰੇਸ਼ਾਨ ਆ ਸਾਹਮਣੇ ਰੋਜ਼ ਪਰੇਸ਼ਾਨ ਹੁੰਦੇ ਆ ਵਿਚਾਰੇ ਉਹ ਸਾਡੇ ਕੋਲ ਆਉਂਦੇ ਆ ਤੁਸੀਂ ਸਾਡੇ ਲਈ ਕੋਈ ਹੱਲ ਨਹੀਂ ਕਰਦੇ ਹੈਗੇ ਮਹੱਲੇ 'ਚ ਤੁਸੀਂ ਪ੍ਰਧਾਨ ਹੈਗੇ ਫਿਰ ਮੈਂ ਉਹਨਾਂ ਨਾਲ ਵੀ ਆਪ ਵੀ ਗੱਲ ਕੀਤੀ ਭਾਈ ਨੇ ਮੈਂ ਕਿਹਾ ਚਲੋ ਭਾਈ ਨਾਮ ਪਤਾ ਕੁਛ ਇਹਨਾਂ ਦਾ ਤੁਹਾਨੂੰ ਨਾਂ ਸੋਨੂ ਹੀ ਅਭਿੰਦਰ ਸਿੰਘ ਐਡਵੋਕੇਟ ਨੇ हथियार वगैरह लेके भी लड़के आते नशा वगैरह आंदा पर की कहना ਰਿਹਾਇਸ਼ੀ ਏਰੀਏ ਦੇ ਵਿੱਚ ਇੱਕ ਬੰਦ ਕਰਵਾਈ